सतनाम श्री वाहे गुरु साहिब जी। सतनाम दंडौत बंदन अनक सर्व सर्व कला कला समरथ, डोलन तेरा खो प्रभु, नानक दे कर हाथ, डोलन तेरा खो प्रभु, नानक दे कर हाथ। परम सत्कार योग साध संगत जी, धन धन श्री गुरु गोबिंद सिंह जी महाराज की बख्शी हुई फतेह दी सांझ पाओ। वाहेगुरु जी का खालसा, वाहेगुरु जी की फतेह। जिवें कि फतेह आप जी, जी ने फतेह। बताया कि ये वाह शहीदां दे सरताज, शांति दे पुंज, धन धन श्री गुरु अर्जन देव जी महाराज ने जो कृपा कीती है, उन्हां दी बख्शी हुई, उन्हां दी उचारी हुई बाणी, उन्हां दे मुखारविंद तो निकली हुई बाणी सुखमणी साहब, उहनूं आपां कोशिश कर रहे हैं समझण दी, थोड़ी जी व्याख्या करन दी उहनूं, ते क्षमा करनगे। गलतियां रोज़ होंदियां ने, आपां रोज़ लड़ी वारा दी कर रहे हैं। ते अज 11वीं अष्टपदी दा पंजवां ते छेवां पदा आपां उहदों समझण दी कोशिश करांगे। इसका बल ना ही इस हाथ, करण करावन सर्प को नाथ, आज्ञाकारी बपरा जियो, जो तिस भावै सोई फुन थियो, कबहू ऊंच नीच में बसै, कबहू सोग हर रंग हसै, कबहू निंद तिंद व्यवहार, कबहू ऊब आकाश पयाल, कबहू बेता ब्रह्म विचार, नानक आप मिला मनहार, कबहू नृत्य करै बहु भात, कबहू सोए रहे दिन रात, कबहू महाक्रोध विकराल, कबहू सर्प की होत रवाल, कबहू होए बहे बड़ राजा, कबहू भेखारी नीच का साजा, कबहू अपकीरत में आवे, कबहू भला भला कहावे, जो प्रभु राखे तिव ही रहे, गुर प्रसाद नानक सच कहे, जो प्रभु राखे तिव ही रहे, गुर प्रसाद नानक सच कहे। सतनाम श्री वाहे गुरु साहिब जी। पंजवें चोले दे विच गुरु नानक देव जी की फरमा रहे ने गुरु अर्जन देव जी दे रूप दे विच कि इसका बल ना ही इस हाथ, इस इंसान दा जेड़ी शक्ति है, बल है, एदे आपदे हाथ विच कुछ नहीं है। कहन दा जो मर्जी कह, कहनू आप जो मर्जी कह दिए भी मैं ये काम कीता है, मैं बस इन्ना औखा काम सी, मैं किले किला फतेह कर लिया, मैं ये कर लिया, मैं इन्ना सल्तनत, मैं इन्नी प्रॉपर्टी, मैं बच्चा दा घर, मैं मकान बना ले, मैं घर, कुछ नहीं है। ओदी कृपा हैगी है सारी, ये मानस दे हाथ कुछ नहीं हैगा। ये तुसी आपदी तो मेहनत तो बहुत कर, मजदूर भी बेचारे मेहनत करते हैं, तुसी मेहनत करते हो, ये वो महाराज ने दिमाग बख्शे, उन्हें कृपा की है, ता थोड़ा जेड़ा ज्यादा कामयाब होयो। इसका बल ना ही इस हाथ, कुछ भी हाथ नहीं है अपने इंसान दे, करण करावन सर्व को ना, सारा का जेड़ा स्वामी है, सारा नाथ है, सारा का महिमा, परमात्मा है, वो ही करवाण वाला है, सारा वो ही करवाण ओ वाला है। महिमा, सर्व का हाथ, अच्छा रमेश दा है मेरा पंजी दा बंकर। इसका बल ना ही इस हाथ, करण करावन सर्व को नाथ, आज्ञाकारी बपरा जियो, ये बेचारा आज्ञाकार दे आज्ञाकारी बन के रहना पैंदा है नु, महाराज दी आज्ञा दे रहेगा रहेगा, नहीं रहेगा तो वो करना तो उन्हें महाराज ने आपदे हिसाब नाल, जो तिस भावे सोई फौंती, वो होंदा आखिर ते वही है जो परमात्मा नु चाह, परमात्मा जो चाहेगा, जो उन्हें अच्छा लगता है, जो उन्हें भांदा है, वही गल बनती। कबहू ऊंच नीच में बसे,
ਕਵੀ ਕਦੇ ਤੇ ਬਿਲਕੁਲ ਉੱਚਾ ਹੋ ਜਾਂਦਾ ਹੈ ਕਬੂ ਹੈ ਵੀ ਉਹ ਇਸ ਤਰ੍ਹਾਂ ਮਤਲਬ ਹੁੰਦਾ ਉੱਚਾ ਹੋ ਜਾਂਦਾ ਬੜਾ ਵੀ ਬੜੀ ਜੇ ਕੋਈ ਤਾਰੀਫ ਕਰਦੇ ਤਾਂ ਬੜਾ ਉੱਚਾ ਉੱਡ ਜਾਂਦਾ ਆਕਾਸ਼ ਦੇ ਵਿੱਚ ਉੱਡ ਜਾਂਦਾ ਹੈ, ਕਿਸੇ ਵੇਲੇ ਬੜਾ ਡਿਪਰੈਸ ਹੋ ਜਾਂਦਾ ਹੈ ਕਦੇ ਬਿਲਕੁਲ ਨੀਵਾਂ ਸੋਚਦਾ ਹੈ ਨਾ ਇਹਦੇ ਚ ਕਭੂ ਊਚ ਨੀਚ ਮੈਂ ਬਸੈ ਕਭੂ ਸੋਗ ਹਰ ਰੰਗ ਰਹੱਸੈ, ਕਿਸੇ ਵੇਲੇ ਖੁਸ਼ੀ ਦੇ ਵਿੱਚ ਕਿਸੇ ਵੇਲੇ ਸੋਗ ਦੇ, ਕਿਸੇ ਵੇਲੇ ਖੁਸ਼ੀ ਕਿਸੇ ਵੇਲੇ ਉਦਾਸੀ ਇਸ ਤਰ੍ਹਾਂ ਹੱਸਦਾ ਹੈ। ਕਭੂ ਨਿੰਦ ਚੰਦ ਵਿਵਹਾਰ, ਕਿਸੇ ਵੇਲੇ ਤੁਸੀਂ ਇਸ ਤਰ੍ਹਾਂ ਨਿੰਦਾ ਦੇ ਵਿੱਚ ਫਸ ਜਾਂਦਾ ਵੀ ਮੈਂ ਦੂਜਿਆਂ ਦੀ ਨਿੰਦਾ ਕਰਨੀ, ਉਹਦੇ ਵਿੱਚ ਟਾਈਮ ਖਰਾਬ ਕਰ ਲੈਂਦਾ ਹੈ। ਕਭੂ ਨਿੰਦ ਚਿੰਦ ਵਿਵਹਾਰ, ਚਿੰਤਾ ਦੇ ਵਿੱਚ ਹੈ ਕਦੇ ਨਿੰਦਾ ਦੇ ਵਿੱਚ ਕਦੇ ਚਿੰਤਾ ਦੇ ਵਿੱਚ ਹੈ। ਕਭੂ ਊਬ ਆਕਾਸ਼ ਪਿਆਲ, ਕਦੇ ਐ ਉੱਡਦੇ ਉੱਡਦੇ ਆਕਾਸ਼ ਤੇ ਮਤਲਬ ਇੰਨਾ ਖੁਸ਼ ਹੋ ਜਾਂਦਾ ਆਕਾਸ਼ ਤੇ ਉੱਡਦਾ ਤੇ ਕਦੇ ਪਤਾਲ ਤੇ ਚਲਾ ਜਾਂਦਾ, ਇੰਨਾ ਡਿਪਰੈਸ ਹੋ ਜਾਂਦਾ, ਇੰਨਾ ਮੈਂ ਬਿਹਾਰੀ ਮੇਰੀ ਹੱਦ ਤੱਕ ਹੋ ਗਈ। ਕਭੂ ਬੇਤਾ ਬ੍ਰਹਮ ਵਿਚਾਰ, ਕਿਸੇ ਵੇਲੇ ਐਸੀ ਵੀ ਕਿਰਪਾ ਹੋ ਜਾਂਦੀ ਹੈ ਬ੍ਰਹਮ ਦਾ ਪਰਮਾਤਮਾ ਦੇ ਬਾਰੇ ਸੋਚਣ ਲੱਗ ਪੈਂਦਾ ਹੈ, ਪਰਮਾਤਮਾ ਬਾਰੇ ਸੋਚਦਾ ਹੈ ਵੀ ਹਾਂ ਵੀ ਮੈਂ ਪ੍ਰਭੂ ਨੂੰ ਸੋਚਾਂ ਉਹਦੇ ਬਾਰੇ ਜਾਣਾ ਮੈਂ ਹੈ ਨਾ। ਨਾਨਕ ਆਪ ਮਿਲਾਵਣ ਹਾਰ, ਤੇ ਪ੍ਰਭੂ ਕਹਿੰਦੇ ਪਰਮਾਤਮਾ ਆਪ ਮਿਲਾਵਣ ਹਾਰ, ਆਪ ਹੀ ਆਪ ਦੇ ਨਾਲ ਮਿਲਾਉਣ ਵਾਲਾ ਹੈ, ਪਰਮਾਤਮਾ ਗੁਰੂ ਦੇ ਥਰੂ ਮਿਲਾਉਣ ਵਾਲਾ ਆਪ ਹੀ ਹੈ। ਕਭੂ ਨਿਰਤ ਕਰੇ ਬਹੁਤ ਭਾਤ, ਬੜੀ ਤਰ੍ਹਾਂ ਦੇ ਨ੍ਰਿਤਯ ਕਰਦਾ ਹੈ, ਕਿਸੇ ਵੇਲੇ ਤਾਂ ਹੈ ਨ੍ਰਿਤਯ ਕਰੇ ਬਹੁਤ ਭਾਤ। ਕਭੂ ਸੋਏ ਰਹੇ ਦਿਨ ਰਾਤ, ਕਦੇ ਸੁੱਤੇ ਹੀ ਹੈ ਦਿਨੇ ਰਾਤ ਸੋ ਰਿਹਾ ਕਿਸੇ ਵੇਲੇ। ਕਭੂ ਮਹਾਕ੍ਰੋਧ ਵਿਕਰਾਲ, ਕਦੇ ਬਹੁਤ ਜ਼ਿਆਦਾ ਗੁੱਸਾ ਮਤਲਬ ਬੜਾ ਭਾਰੀ ਗੁੱਸੇ ਦੇ ਵਿੱਚ ਮਤਲਬ ਕਿ ਆ ਜਾਂਦਾ ਹੈ ਵਿਕਰਾਲ, ਬੜਾ ਭਿਆਨਕ ਗੁੱਸਾ। ਕਭੂ ਸਰਬ ਕੀ ਹੋਤ ਰਵਾ, ਉਹ ਕਿਸੇ ਵੇਲੇ ਸਾਰਿਆਂ ਦੀ ਪੈੜਾਂ ਪੈਰਾਂ ਦੀ ਧੂੜ ਬਣ ਜਾਂਦਾ ਹੈ, ਧੂੜ ਬਣ ਇੰਨਾ ਨਮਰਤਾ ਦੇ ਵਿੱਚ ਆ ਜਾਂਦਾ ਹੈ। ਕਭੂ ਹੋਏ ਬੜੇ ਬਹਿ ਬੜ ਰਾਜਾ, ਕਿਸੇ ਵੇਲੇ ਵੀ ਇੱਕਦਮ ਬਿਲਕੁਲ ਬਾਦਸ਼ਾਹ ਤਰ੍ਹਾਂ ਬਣ ਕੇ ਬੈਠ ਜਾਂਦਾ ਹੈ। ਇਹ ਮਹਾਰਾਜ ਦੀ ਮੌਜ ਹੈ ਨਾ, ਕਿਸੇ ਜਨਮ ਵਿੱਚ ਕਿਸੇ ਨੂੰ ਕੁਝ ਬਣਾ ਆਉਂਦਾ, ਕਿਸੇ 'ਚ ਕੁਝ ਬਣਾ ਆਉਂਦਾ, ਕਿਸੇ ਵੀ ਕਦੇ ਇਸੇ ਜਨਮ ਦੇ ਵਿੱਚ ਵੀ ਬਦਲਦਾ ਰਹਿੰਦਾ ਸਮਾਂ। ਕਭੂ ਭੇਖ ਨੀਚ ਕਾ ਰਾਜਾ, ਐਸਾ ਮਤਲਬ ਕਿ ਭਿਖਾਰੀਆਂ ਦਾ ਚੋਲਾ ਪੈਣ ਉਸ ਤਰ੍ਹਾਂ ਦੇ ਭਿਖਾਰੀਆਂ ਤਰ੍ਹਾਂ ਮਤਲਬ ਕਿ ਕਰਨ ਲੱਗ ਪੈਂਦਾ ਹਰਕਤ। ਕਭੂ ਆਪ ਕੀਰਤ ਮੈਂ ਆਵੈ, ਬੇਇੱਜ਼ਤੀ ਹੋ ਜਾਂਦੀ, ਇੱਜ਼ਤ ਮਾਨ ਖਤਮ ਹੋ ਜਾਂਦਾ ਹੈ, ਤੁਹਾਡਾ ਅਪਕੀਰਤ ਹੋ ਜਾਂਦੀ ਹੈ, ਕੀਰਤੀ ਹੁੰਦੀ ਹੈ ਇੱਕ ਅਪਕੀਰਤੀ, ਅਪਕੀਰਤ ਮਨ ਤੁਹਾਡੀ ਹੱਦ ਤੱਕ ਹੋ ਜਾਂਦੀ। ਕਭੂ ਭਲਾ ਭਲਾ ਕਹਾਵੇ, ਕਦੇ ਸਾਰੇ ਕਹਿੰਦੇ ਵਾਹ ਬੜਾ ਅੱਛਾ ਆਦਮੀ ਬੜਾ ਅੱਛਾ ਆਦਮੀ, ਕਦੇ ਉਸੇ ਨੂੰ ਬੰਦੇ ਨੂੰ ਮਾੜਾ ਕਹਿਣ ਲੱਗ ਪੈਂਦੇ ਲੋਕ ਸਮੇਂ ਦੇ ਨਾਲ। ਟਾਈਮ ਦਾ ਨਾ ਉਹ ਟਾਈਮ ਇਜ਼ ਅ ਗ੍ਰੇਟ ਹੀਲਰ, ਉਹ ਕਹਿੰਦੇ ਵੀ ਸਮੇਂ ਦੇ ਨਾਲ ਬਦਲਦਾ ਰਹਿੰਦਾ ਹੈ, ਲੇਕਿਨ ਜਿਵੇਂ ਮਹਾਰਾਜ ਦੀ ਮੌਜ ਹੋਵੇ ਉਹੀ ਹੁੰਦਾ। ਜਿਉਂ ਪ੍ਰਭ ਰਾਖੈ ਤਿਵ ਹੀ ਰਹੇ, ਜਿਵੇਂ ਪ੍ਰਭੂ ਰੱਖੇਗਾ ਉਹ ਤਿਵੇਂ ਹੀ ਉਹਨੂੰ ਰਹਿਣਾ ਪੈਂਦਾ ਹੈ, ਜਿਵੇਂ ਪ੍ਰਭੂ ਰੱਖਦਾ ਹੈ ਨਾ ਉਹ ਤਿਵੇਂ ਰਹਿਣਾ ਪੈਂਦਾ ਹੈ, ਉਹ ਮਜਬੂਰੀ ਹੈ ਲੇਕਿਨ ਕਰੇ ਜੋ ਮਰਜ਼ੀ, ਲੇਕਿਨ ਜਿਵੇਂ ਪ੍ਰਭੂ ਨੂੰ ਚਾਹੁੰਦਾ ਹੈ ਨਾ ਪ੍ਰਭੂ ਆਪ ਚਾਹੁੰਦਾ ਹੈ ਉਸੇ ਤਰ੍ਹਾਂ ਹੀ ਹੁੰਦਾ ਹੈ। ਕਭੂ ਜਿਉਂ ਪ੍ਰਭ ਰਾਖੈ ਤਿਵ ਹੀ ਰਹੇ, ਗੁਰ ਪ੍ਰਸਾਦ ਨਾਨਕ ਸੱਚ ਕਹੈ, ਉਹਨੂੰ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦੇ ਆਸ਼ੀਰਵਾਦ ਨਾਲ ਉਹਦੀ ਰਹਿਮਤ ਨਾਲ ਉਹ ਤਰਸ ਕਰ ਲਵੇ ਤਾਂ ਇਹ ਉਸ ਸੱਚ ਦਾ ਹੈ। ਇਹ ਇੱਕ ਤਾਂ ਨਾਨਕ ਜੀ ਇਹ ਵੀ ਆਪਾਂ ਇਹਦਾ ਮਤਲਬ ਕਹਿ ਸਕਦੇ ਵੀ ਪਰਮਾਤਮਾ ਜਿਹੜੇ ਗੁਰੂ ਨਾਨਕ ਅਰਜੁਨ ਜੀ ਕਹਿ ਰਹੇ ਵੀ ਇਹ ਮੈਂ ਸੱਚ ਜਿਹੜੀ ਗੱਲ ਇਹ ਦੱਸ ਰਿਹਾ ਤੁਹਾਨੂੰ ਇਹ ਸੱਚਾਈ ਹੈ, ਪਤਾ ਹੀ ਸੱਚ ਤਾਂ ਉਹਨਾਂ ਦਾ ਹੁੰਦਾ ਹੈ, ਲੇਕਿਨ ਇਹਦਾ ਇਹ ਮਤਲਬ ਹੈ ਮੇਨ ਮੇਰਾ ਖਿਆਲ ਨਾਲ ਹੈ ਜਿਹੜਾ ਆਪਾਂ ਇਹ ਮਤਲਬ ਕੱਢਦੇ ਹਾਂ ਵੀ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਦੇ ਪ੍ਰਸਾਦ ਨਾਲ ਗੁਰੂ ਦੇ ਆਸ਼ੀਰਵਾਦ ਨਾਲ ਉਸ ਸੱਚੇ ਪਰਮਾਤਮਾ ਦੀ ਗੱਲ ਕਹਿੰਦਾ ਹੈ, ਉਸ ਪਰਮ ਪਿਤਾ ਪਰਮਾਤਮਾ ਜੋ ਸੱਚ ਹੈ ਉਹਦੇ ਬਾਰੇ ਜ਼ਿਕਰ ਕਰਦਾ, ਉਹਦੀ ਗੱਲ ਕਰਦਾ, ਉਹਦੀ ਚਰਚਾ ਕਰਦਾ, ਉਹਦੇ ਬਾਰੇ ਉਹਦੇ ਗੁਣਗਾਨ ਕਰਦਾ, ਉਹਦਾ ਯਸ਼ ਕਰਦਾ। ਇਹ ਆਪਾਂ ਇਹਦਾ ਮਤਲਬ ਇਹ ਆਪਾਂ ਇੱਥੇ ਨਿਕਲੇਗਾ। ਤੋ ਇਹ ਕਿਰਪਾ ਕਰਨ ਮਹਾਰਾਜ ਇਹ ਸਾਰੀ ਜਿਹੜੀ ਇਹਦੇ ਵਿੱਚ ਆਪਾਂ ਸਾਰਾਂਸ਼, ਕਿਉਂਕਿ ਸਮਾਂ ਹੈਗਾ ਹੈ ਥੋੜਾ ਜਿਹਾ, ਹਾਂ ਸਮਾਂ ਹਜੇ ਹੈਗਾ ਆਪਣੇ ਕੋਲ, ਇਹ ਸਾਰਾ ਜਿਹੜਾ ਇਹ ਛੇ ਜਿਹੜੇ ਬੰਦ ਨੇ, ਛੇ ਜਿਹੜੀਆਂ ਪਦੇ ਨੇ ਹਨਾ, ਛੇ ਪੌੜੀਆਂ ਵੀ ਇਹਨੂੰ ਕਹਿੰਦੇ ਨੇ, ਬੰਦ ਵੀ ਕਹਿੰਦੇ ਨੇ, ਪਦੇ ਵੀ ਕਹਿੰਦੇ ਨੇ, ਇਹ ਜੀ ਅਸ਼ਟਪਦੀ ਅੱਠ ਇਹਦੇ ਚ ਬੰਦ ਹੁੰਦੇ, ਅੱਠ ਪਦੇ ਹੁੰਦੇ ਨਾ, ਅੱਠ ਪੌੜੀਆਂ ਵੀ ਕਹਿ ਸਕਦੇ ਹਾਂ। ਹੁਣ ਇਹਦੇ ਵਿੱਚ ਆਪਾਂ ਇਹ ਕੋਸ਼ਿਸ਼ ਕਰਦੇ ਹਾਂ ਇਹਨੂੰ ਸਾਰੇ ਸਾਰਾਂਸ਼ ਕਰਦੇ ਹਾਂ ਕੀ ਉਹਨਾਂ ਨੇ ਕਿਹਾ ਹੈ। ਤਰਨ ਤਾਰਨ ਸਾਰਾ ਏਕ ਹੈ ਇਹਦੇ ਚ, ਕਿਹਾ ਦੂਜਾ ਹੋਰ ਕੋਈ ਨਹੀਂ ਹੈਗਾ, ਉਹ ਸਾਰੀ ਜਗ੍ਹਾ ਤੇ ਜਲ ਦੇ ਵਿੱਚ ਥਲ ਦੇ ਵਿੱਚ
ਆਕਾਸ਼ ਦੇ ਹਰ ਜਗ੍ਹਾ ਤੇ ਉਹ ਮੌਜੂਦ ਹੈ, ਆਪੇ ਕਰਨ ਕਰਾਵਣ ਹੈ, ਜਿਵੇਂ ਉਹਨੂੰ ਮੌਜ ਹੋਵੇ ਉਸੇ ਤਰ੍ਹਾਂ ਹੁੰਦੇ ਹੀ ਹੈ। 1 ਮਿੰਟ ਦੇ ਵਿੱਚ ਪਰਲਿਆ ਕਰਨ ਵਾਲਾ ਹੈ, 1 ਮਿੰਟ ਦੇ ਵਿੱਚ, 1 ਪਲ ਦੇ ਵਿੱਚ ਉਹ ਉਪਜਾਣ ਵਾਲਾ ਹੈ, ਹੈ ਅੰਤ ਨਹੀਂ ਕਿਸ ਪਾਰ, ਉਹਦਾ ਕੋਈ ਪਾਰ ਅੰਤ ਹੀ ਨਹੀਂ ਹੈਗਾ ਕੋਈ, ਉਹਦੇ ਹੁਕਮ ਦੇ ਅੰਦਰ ਹੀ ਸਾਰਾ ਕੁਛ ਟਿਕਿਆ ਆਇਆ ਹੈ। ਇਹ ਧਰਤੀ, ਇਹ ਚੰਨ, ਇਹ ਸੂਰਜ, ਇਹ ਤਾਰੇ ਸਾਰੇ ਉਹਦੀ ਹੁਕਮ ਦੇ ਨਾਲ ਟਿਕੇ ਹੋਏ ਨੇ, ਬਿਨਾਂ ਕਿਸੇ ਆਧਾਰ ਦੇ, ਬਿਨਾਂ ਕਿਸੇ ਸਪੋਰਟ ਦੇ, ਉਹਦੀ ਆਪਦੀ ਸ਼ਕਤੀ ਦੀ ਸਪੋਰਟ ਹੈਗੀ ਹੈ, ਠੀਕ ਹੈ। ਹੁਕਮੇ ਉਪਜੇ ਹੁਕਮੇ ਸਮਾਵੇ, ਉਹਦੇ ਨਾਲ ਹੀ ਸਾਰਾ ਕੁਛ ਤੁਹਾਡੇ, ਤੁਸੀਂ ਹੁਕਮ ਦੇ ਨਾਲ ਹੀ ਆਉਂਦੇ ਹੋ, ਹੁਕਮ ਦੇ ਵਿੱਚ ਉਹਦੇ ਵਿੱਚ ਹੀ ਸਮਾ ਜਾਂਦੇ ਹੋ, ਹਨਾ। ਉਹ ਜਿਹੜਾ ਊਚ ਨੀਚ ਵਿਹਾਰ ਵੀ ਹੈ ਉਹ ਵੀ ਹੁਕਮ ਦੇ ਵਿੱਚ ਹੈ, ਅਨੇਕ ਪ੍ਰਕਾਰ ਦੇ ਰੰਗ ਆਪਾਂ ਦੇਖਦੇ ਹਾਂ ਉਹਦੀ। ਉਹ ਕਹਿੰਦੇ ਰੱਬ ਕਹਿੰਦੇ ਵੀ ਗੁਰੂ ਨਾਨਕ, ਅਸੀਂ ਦੇਖ ਦੇਖ ਕੇ ਉਹਦੀ ਵਡਿਆਈ ਜੀਦੇ ਹਾਂ, ਹਨਾ, ਤੇ ਸਭ ਵਿੱਚ ਉਹੀ ਸਮਾਇਆ ਹੋਇਆ ਹੈ। ਉਹਦੀ ਪ੍ਰਭੂ ਹਾਵੇ ਮਾਨਵ ਗਤ ਪਾਵੇ, ਉਹ ਉਹਦੀ ਕਿਰਪਾ ਹੋਵੇ ਤਾਂ ਪਰਮ ਗਤ ਪਾਉਂਦਾ ਹੈ ਜਾਂ ਉੱਚੀ ਅਵਸਥਾ ਪਾਉਂਦਾ ਹੈ, ਜਿਹੜਾ ਕੋਈ ਰੱਬ ਦਾ ਨਾਮ ਲੈ ਸਕਦਾ ਉਹ ਪ੍ਰਭੂ ਚ ਹੈ। ਆਪਾਂ ਪੜ੍ਹਦੇ ਹੀ ਰਹਿੰਦੇ ਹਾਂ ਕਿ ਹੈ ਤੁਧ ਪਾਵੇ ਤਾਂ ਨਾਮ ਜਪਾਵੇ, ਹੈ ਸੁੱਖ ਤੇਰਾ ਦਿੱਤਾ ਲਈ, ਤੇ ਉਹਦੀ ਕਿਰਪਾ ਨਾਲ ਪੱਥਰ ਵੀ ਤਰ ਜਾਂਦੇ ਨੇ, ਪੱਥਰ ਦਿਲ ਵਾਲੇ ਵੀ ਤਰ ਜਾਂਦੇ ਨੇ, ਉਹ ਸਾਸ ਤੋਂ ਬਿਨਾਂ ਵੀ ਰੱਖ ਲੈਂਦਾ ਹੈ, ਉਹ ਭਾਣੇ ਦੇ ਵਿੱਚ ਜੇ ਪਾਵੇ ਤਾਂ ਹਰ ਗੁਣ ਪਾਤ ਹੈ। ਤੁਸੀਂ ਗਰੀ ਦੇ ਗੁਣ ਵੀ ਤਾਂ ਗਾ ਸਕਦੇ ਜੇ ਉਹ ਕਿਰਪਾ ਕਰੇ ਤਾਂ, ਹੈ ਉਹ ਸਾਰੇ ਪਤਿਤ ਪਾਉ ਪਤਿਤ ਸਾਰਿਆਂ ਤੋਂ, ਜਿਹੜਾ ਮੈਲੇ ਤੋਂ ਮੈਲਾ ਬੰਦਾ ਹੈ, ਅਪਵਿੱਤਰ ਤੋਂ ਪਵਿੱਤਰ ਹੈ, ਜਿਹੜਾ ਪਾਪੀ ਤੋਂ ਪਾਪੀ ਉਹਨੂੰ ਵੀ ਉਤਾਰ ਦਿੰਦਾ ਹੈ ਉਹ, ਤੇ ਉਹ ਕੋਈ ਹੋਰ ਆਪਣ ਵਿਚਾਰ ਹੈ, ਆਪ ਕਰੇ ਆਪਣ ਵਿਚਾਰ ਹੈ, ਆਪੇ ਹੀ ਸਾਰਾ ਕੁਛ ਕਰਦਾ ਹੈ, ਕਿਸੇ ਦੀ ਸਲਾਹ ਨਹੀਂ ਲੈਂਦਾ ਉਹ, ਹਨਾ। ਸਾਰੇ ਦੋਨੋਂ ਸਿਰਾਂ ਦਾ, ਇੱਥੋਂ ਦਾ ਲੋਕ ਦਾ ਪ੍ਰਲੋਕ ਦਾ, ਉਹੀ ਸਵਾਮੀ ਉਹੀ ਮਾਲਕ ਹੈਗਾ, ਸਾਰਿਆਂ ਪਾਸੇ ਆਪ ਹੀ ਖੇਡ ਰਿਹਾ, ਖੇਡ ਖਿਡਾ ਰਿਹਾ, ਫਿਰ ਖੁਸ਼ ਹੋ ਰਿਹਾ, ਅੰਤਰਜਾਮੀ ਹੈ, ਸਾਰਿਆਂ ਦਾ ਜਾਣਨ ਵਾਲਾ ਹੈਗਾ, ਉਹ ਜੋ ਉਹਨੂੰ ਭਾਉਂਦਾ ਉਹੀ ਕਰਾਉਂਦਾ ਹੈ। ਉਹ ਜਿਹੜਾ ਨਾਨਕ ਦ੍ਰਿਸ਼ਟੀ ਅਵਰ ਨਾ ਹੋਵੇ, ਨਾਨਕ ਜੀ ਕਹਿ ਰਹੇ ਮੇਰੀ ਦ੍ਰਿਸ਼ਟੀ ਦੇ ਵਿੱਚ ਦੂਜਾ ਕੋਈ ਉਹਦੇ ਰੱਬ ਜੈਸਾ ਹੈ ਹੀ ਨਹੀਂ, ਮੇਰਾ ਕੋਈ ਹੋਰ ਕੋਈ ਆਉਂਦਾ ਹੀ ਨਹੀਂ। ਔਰ ਇਹ ਤੁਹਾਨੂੰ ਇਹ ਦੱਸਦੇ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ, ਇਹ ਆਪਾਂ ਇਹ ਕੋਸ਼ਿਸ਼ ਕਰਦੇ ਹਾਂ ਥੋੜੀ ਥੋੜੀ, ਚਲੋ ਉਹਦਾ ਮਤਲਬ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਉਹ ਕੇਸੀ ਮਤਲਬ ਕਿ ਕਿੰਨੀ ਤਾਰ ਜੁੜੀ ਹੋਏਗੀ ਜਿਸ ਵੇਲੇ ਉਹਨਾਂ ਨੇ ਲਿਖੀ ਇਹ ਬਾਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਉਹਦਾ ਜ਼ਿਕਰ ਜਾਂ ਉਹਦਾ ਆਪਾਂ ਸੋਚ ਵੀ ਨਹੀਂ ਸਕਦੇ, ਇਹ ਤਾਂ ਥੋੜਾ ਜਿਹਾ ਆਪਾਂ ਉਹਨੂੰ ਮਤਲਬ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਜੋ ਉਹਨਾਂ ਦੀ ਅਵਸਥਾ ਹੋਏਗੀ ਜਿਸ ਵੇਲੇ ਉਹਨਾਂ ਨੇ ਬਾਣੀ ਉਚਾਰੀ ਹੋਏਗੀ, ਲਿਖੀ ਹੋਏਗੀ, ਕੀ ਖਿਆਲ ਤੇ ਕੀ ਅਵਸਥਾ ਹੋਏਗੀ ਉਹਨਾਂ ਦੀ, ਉਹ ਆਪ ਹੀ ਜਾਣ ਸਕਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ, ਲੇਕਿਨ ਹੋਰ ਕੋਈ ਨੀ ਜਾਣ ਸਕਦਾ ਸੀ। ਥੋੜੀ ਜਿਹੀ ਕੋਸ਼ਿਸ਼ ਹੈਗੀ ਹੈ, ਅਲਪ ਬੁੱਧੀ ਦੇ ਮੁਤਾਬਕ ਜਿੰਨੀ ਬੁੱਧੀ ਮਹਾਰਾਜ ਨੇ ਬਖਸ਼ੀ ਉਸ ਹਿਸਾਬ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਉਹਦੀ ਕਰਨ ਦੀ, ਵੈਸੇ ਸਾਡੀ ਸਮਰੱਥਾ ਹੈ ਨੀ, ਠੀਕ ਹੈ ਨਾ। ਹਾਂ ਹੁਣ ਆਪਾਂ ਹੈ ਹਜੇ ਥੋੜਾ ਸਮਾਂ, ਖਿਨ ਮੈਂ ਨੀਚ, ਉਹ ਸਾਰਿਆਂ ਨੂੰ ਨੀਵੇਂ ਤੋਂ ਨੀਵੇਂ ਬੰਦੇ ਨੂੰ ਵੀ ਉਹ ਉੱਚਾ ਕਰ ਦਿੰਦੇ ਨੇ, ਹਨਾ। ਮਾਨਸ ਦੇ ਉੱਤੇ ਕੁਛ ਨਹੀਂ ਹੁੰਦਾ, ਸਭ ਪ੍ਰਭੂ ਦੇ ਹੱਥ ਹੈਗਾ ਸਾਰਾ ਕੁਛ, ਭਰਮ ਭੁੱਲੇ ਦੇ ਸਾਰੇ ਪਾਸੇ, ਦਸਾਂ ਦਿਸ਼ਾਵਾਂ 'ਚ ਆਪਾਂ ਕੱਲ ਪੜਿਆ ਸੀ, ਭੱਜਦਾ ਫਿਰਦਾ ਬੰਦਾ ਬਿਲਕੁਲ ਹੈ, ਮਿਹਨਤ ਦੇ 'ਚ ਹੁੰਦਾ, ਦਿਮਾਗ ਭੱਜ ਰਿਹਾ, ਇੰਨਾ ਜ਼ਿਆਦਾ ਪਰੇਸ਼ਾਨੀ ਦੇ ਵਿੱਚ, ਕਦੇ ਕਿੱਥੇ ਦਾ ਸੋਚਦਾ, ਕਦੇ ਕੁਛ ਸੋਚਦਾ, ਉਹ ਮਤਲਬ ਚੈਨ ਨਹੀਂ ਪਾ ਰਿਹਾ ਉਹਨੂੰ, ਮਹਾਰਾਜ ਦੀ ਕਿਰਪਾ ਦੇ ਬਿਨਾਂ। ਜੇ ਮਹਾਰਾਜ ਕਰੇ ਤਾਂ ਫਿਰ ਆਪਦੀ ਭਗਤੀ ਦਿੰਦਾ ਹੈ, ਫਿਰ ਆਪਦੇ ਰਾਮ ਨਾਮ ਨਾਲ ਮਿਲਾ ਦਿੰਦਾ ਹੈ, ਮਿੰਟਾਂ ਦੇ ਵਿੱਚ ਉਹ ਜਿਹੜਾ ਥੱਲੇ ਨੀਚ ਤੋਂ ਨੀਚੇ, ਨੀਚੋਂ ਊਚ ਕਰੇ ਮੇਰਾ ਸਤਿਗੁਰ। ਆਪਾਂ ਪੜ੍ਹਦੇ ਹਾਂ ਨਾ, ਉਹੀ ਗੱਲ ਕੀਤੀ, ਖਿਨ ਮੈਂ ਨੀਚ ਕੀਟ ਕੌਰ, ਨੀਵੇਂ ਤੋਂ ਨੀਵੇਂ ਬੰਦੇ ਨੂੰ ਬਾਦਸ਼ਾਹ ਬਣਾ ਦਿੰਦਾ, ਤੇ ਉਹ ਸਾਰਿਆਂ ਦਾ ਹੈਲਪ ਕਰਨ ਵਾਲਾ ਹੈ, ਗਰੀਬਾਂ ਦੀ ਹੈਲਪ ਕਰਨ ਵਾਲਾ ਹੈ, ਉਹਨਾਂ ਨੂੰ ਰੱਖਿਆ ਕਰਨ ਵਾਲਾ ਹੈ, ਤੇ ਉਹਦੇ ਹਨਾ, ਉਹਦੇ ਬਿਨਾਂ ਕੁਛ ਹੋਰ ਨਹੀਂ ਨਜ਼ਰ ਆਉਂਦਾ ਉਹ 1 ਮਿੰਟ। ਹਾਂ, ਜਿੱਥੇ ਕਿਸੇ ਨੂੰ ਕੁਛ ਪਤਾ ਨਾ ਹੋਵੇ ਕਿਸੇ ਬੰਦੇ ਦਾ, ਆਪਾਂ ਕੱਲ ਪੜਿਆ ਉਹਦੇ ਵਿੱਚ ਚੌਥੀ ਪੌੜੀ ਦੇ ਵਿੱਚ, ਕੁਛ ਵੀ ਉਹ ਉਹਨੂੰ ਅਚਾਨਕ ਮਤਲਬ ਪ੍ਰਗਟ ਕਰ ਦਿੰਦਾ ਸਾਰੀ ਦੁਨੀਆਂ ਦੇ ਵਿੱਚ, ਵੀ ਉਹਦਾ ਜੈ ਜੈਕਾਰ ਹੋ ਜਾਂਦਾ, ਇਸ ਤਰ੍ਹਾਂ ਦਾ ਵੀ ਉਹਦੀ ਮੌਜ ਹੈਗੀ ਹੈ। ਤੇ ਆਪਦੀ ਜੇ ਉਹ ਕਰ ਲਏ ਤੇ ਫਿਰ ਉਹ, ਫਿਰ ਲੇਖਾ ਉਹਦਾ ਉੱਪਰ ਵੀ ਨਹੀਂ, ਕੋਈ ਲੇਖਾ ਵੀ ਨਹੀਂ ਲੈਂਦਾ ਉਹਦਾ ਵੀ, ਜਿਹਦੇ ਤੇ ਕਿਰਪਾ ਕਰਦੇ, ਸਾਰਾ ਜਿਹੜਾ ਸਰੀਰ, ਸਾਰਾ ਜਿਹੜੀ ਆਪਣੀ ਆਤਮਾ, ਸਭ ਉਹਦੀ ਕਿਰਪਾ, ਉਹਦੀ ਪ੍ਰਾਪਰਟੀ ਹੈ, ਉਹਦੀ ਸਾਰਾ ਸਰਮਾਇਆ ਹੈਗਾ, ਤੇ ਹਰ ਇੱਕ ਦੇ ਵਿੱਚ ਉਹੀ ਵਸ ਰਿਹਾ, ਹਰ ਇੱਕ ਦੇ ਵਿੱਚ ਉਹਦੀ ਜੋਤ ਹੈਗੀ ਹੈ, ਉਹਦੀ ਵਡਾਈ ਦੇਖ ਦੇਖ ਕੇ
अपनी वडाई देख देख के, तेरी जीवे देख वडाई तेरी, और नानक जी कह रहे हैं तेरी वडियाई देख दे, तेरी सारी सृष्टि देख देख के मैं जी रहा। वो फिर आज आपा बस अज का तो आप कर ही लिया भी आ इसका बल ना ही इस हाथ ये जेड़ा आप पढ़ ही लिया। ठीक है महाराज कृपा करे ते असी ओदे गुणगान करिए हर वेले, ओदी जय जयकार करिए, ओदी देख देख के सृष्टि नू निहाल होंदे रहिए, खुश होंदे रहिए, विस्मात होंदे रहिए, ते ओदे नाल जुड़ जाइए किसी का महाराज। तेरा अंत नहीं, तेरा अंत नहीं है महाराज, कुसे जिससे जिथे नजर मार ली है वो तेरा अंत नहीं है। इन्नी दूरों करोड़ों मिलियंस ऑफ माइल्स ये जेड़ा सूरज देवता है ओदी तपस ओदी वांग था, अजकल सर्दियां ने सानू किन्नी सुंदर लगती है, ओनू ही तो धरती थे ओदे करके अनाज सारा पक रहा, फुल फल ये सृष्टि सारी असी जी रहे, सानू जीवन दान दे रहे हैं रोज दे रोज महाराज। थैंक यू, तू रोज उठा दिंदा, तेरी जय जयकार, सब तेरा, सब तेरा किया हो, साडा किसे जो कोई जोर नहीं, किसी का कोई बल नहीं, ऐसे तरह महाराज जो उस्त करते रहिए। ते आप महाराज सानू ये सत्संग नाल जोड़ी रात तू बड़ी कृपा करदा महाराज, तेरी जय जयकार है। वाहिगुरु जी का खालसा, वाहिगुरु जी की वाहे फतेह, सतनाम श्री वाहिगुरु।